हाँ जी, सत श्री अकाल जी पंजाबियो। तो असी अज एक रास्ते दे विच लंघ रहे सीगे ते उत्थे अपने जिहड़े सज्जन मिल गए खेतीबाड़ी प्रेमी ने, बहुत चंगे ढंग नाल तुहानू पहलां वी आपां एक दो वारी रूबरू कराया। पर बई यार, ये एक तरह आपां चलो फ्रेंकली गल करदे आं कि आपां अज कोई अपने दिमाग ते जां कोई आपां कोई सरकार ते जां किसे नूं दोष नहीं दे रहे भी तुसीं इह देख लो भी यार, मैनू नहीं लगता भी कोई इस टाइम कोई जागदा होगा, सारे सुते हुए ने। ठीक है, सानू मजबूरन किसी पासों असी आए सी, चलो सानू हनेरा हो गया, पर रास्ते दे विच सानू जिहड़े बाई जी मिल गए, खेत काम करदे मिल गए। ठीक है, तो यार ये तो कोई जिहड़ा कमाई का टाइम नहीं है यार, जे आपां सोचिए तुसी आप ही देख लो भी रात दे 11-12 बजन वाले है। ठीक है, बाई दी रात नूं बारी है। ठीक है, डड्डू बोली जांदे आ, सप्प तुरे फिरदे आ, मच्छर कट्टी जांदा है। ठीक है, खून पी जांदा मच्छर। ये यार ये कित्थों दी, मतलब आपां कह सकदे आ भी ये कित्थे लिखिया यार भी रात नूं आपां बारियां लाउणियां ने, सारे सुते पए ने, पर कमाई फिर जिमीदार दी थल्ले है। ठीक है, आपां कह दिंदे आ, कई बंदे कह दिंदे आ भी जिमीदार तां बहुत ज़्यादा मतलब अमीर है, जिमीदार नूं की इहदे च मतलब हैगा, जिमीदार तां बहुत पैसा कमाउंदा है, जिमीदार तां जिहड़ियां सरकारां भी जिमीदारां दीआं ने भी। यार ये तां तुसीं देखो ना भी उहदा कोई टाइम है, आपां सारे सुते पए हुंदे आ, ये तां चलो गर्मी का टाइम है, मच्छर खाई जांदा, जदों ठंड आ गई, जदों पोह मंघदियां रातां आ गईआं, उदों तुसीं किहनूं दोष दिओगे? ते उदों भी तां ठंडे पानी दे विच कोई आलूआं नूं पानी लाई जांदा, कोई कणक नूं पानी लाई जांदा। ठीक है, तो उहदे च भी तां जिहड़ी कमाई आ, तां यार सारा संसार सुता पिया हुंदा, कला जिमीदार जागदा। चलो आपां नहीं कहिंदे भी जिहड़ियां जिहड़ा टाइम आपां नूं मिलदा पानी दा, पानी लाउण दा टाइम मिलदा, वह तो फिर आपां नूं हुण सरकार ने आपदे हिसाब नाल ही देना भी एक तरह नाल भी। चलो जे हुण रात दा टाइम आपां नूं तुसीं देख रहे हो भी की टाइम है, सारे सुते पए ने, कोई भी आपदी कमाई नूं इह जिहड़ा आसमान दे थल्ले रख के नहीं सौंदा, तुसीं आप ही देखदे हो, कोई भी आपदी कमाई नूं आसमान दे थल्ले रख के नहीं सौंदा, कला जिमीदार है। तुसीं आप देख लो भी जिहदी कमाई आ 24 घंटे जिहड़ी है वह आसमान दे थल्ले छत दे थल्ले पई है, परमात्मा दी छत दे थल्ले पई है। ये नहीं पता भी आपां नूं 2 रुपये दे जे जां ना दे जे, एक बहुत वड्डा परमात्मा दे सामने ओला भी है, कुछ मर्जी कह लो भी, जे कितने गड़ेमारी भी हो जाती है फिर कड़ा आपां नूं पूरा मुल मिल जाता वीरो, किसान वीरो, कितने गड़ेमारी होगी, कदे वध धुंद पैगी, कदे वध ठंड पैगी, जां कुछ भी हो गया, कदे वध मींह पै गया, उहदा भी आपां नूं बहुता मुल नहीं पैंदा, वह भी आपां नूं भी चलो सरकार एक उहनूं मतलब एक जिहड़ी है एक तरह नाल ऐलान दिंदी है भी इह कुदरती करोपी आ गई, कुदरती करोपी आ गई, तो फिर आपां उहदे 'च की कर सकते हैं? आपां तां अपना तां कम हो गया ना हुण, पहलां पिछले आपां जिहड़ी मूंगी दीआं बणाईआं ने वीडियो, मूंगी दे विच तुसीं आप ही देखिआ भी जिमीदार ने पूरी कोशिश कीती, जिमीदार ने उहदे 'च रेह स्प्रे पूरी पाई, जिमीदार ने उहनूं हर संभव कोशिश कीती उहनूं बचाउण वास्ते, उहदे 'च पाणी पूरी मात्रा नाल पाया, उहदे 'च जिहड़ी रेह खाद पूरी मात्रा नाल पाई, स्प्रे उहनूं उस हिसाब नाल कीती, पर उहदा जिहड़ा रिजल्ट है वह 0 आया। ये वीरो आपां जिवें पहलां भी गल कीती है भी किसी भी आपां किते दे विच आपां चले जाइए भी उहदी आपां नूं कमाई दा वह आपां नूं पता हुंदा है। मान लो किसी ने भट्ठा लाया, किसी ने कोई आपदा बिजनेस तोरिया जां कुछ भी है, मेरा कहण दा मतलब भी उहदे च उहनां नूं पता है भी सानूं इत्थों इन्नी कमाई हो जाणी है, पर यार आपां जिमीदार ने तां नोट खिलारते, जिमीदार ने तां नोट खिलारते, जिहड़ा नोट किवें खिलारे, रेह स्प्रे। ठीक है, आपदियां दिहाड़ियां भी लाइया, वह भी आपां इहदे च आपदी मतलब जिहड़ियां जिंदगानियां जिहड़ियां खराब करतीआं, अपनियां पुस्तां तों आपां इही कम करदे आउणे आ, पर आपां नूं मुनाफा की है, आपां कापी पेन चक लईए उहदे च कोई मुनाफा नहीं। ठीक है, वह आपां वह भी आपां गल करदे आ, मतलब जिमीदार ने जिहड़ा पैसा सिटता पर आउणा कदों है, 6 महीनों बाद, वह तां कोई आपां नूं एट ए टाइम तां नहीं कोई फायदा होया, कोई पैसा कमाउंदा है, कोई कंपनी बिजनेस करदी है, कोई चाह का बिजनेस है, कोई होर जिहड़े अनेक प्रकार के बिजनेस ने, तां उहदे च जिमीदार का जिहड़ा सब तो औखी कमाई आ, तुसीं देख लो रात दे 11-12 बज रहे हैं भी
ਆਸੇ ਪਾਸੇ ਸਿਰਫ ਡੱਡੂ ਸੁਣਦੇ ਆ ਬੋਲਦੇ, ਮੱਛਰ ਭੀ ਭੀ ਕਰੀ ਜਾਂਦਾ, ਇਹ ਨਹੀਂ ਪਤਾ ਸੱਪ ਕੋਲ ਦੀ ਲੰਘ ਜੇ ਆਪਣੇ। ਇਹ ਇੱਕ ਸਭ ਤੋਂ ਔਖਾ, ਮਤਲਬ ਸਭ ਤੋਂ ਔਖੀ ਕਮਾਈ ਹੈ ਜੱਟ ਦੀ। ਇਸੇ ਕਰਕੇ ਆਪਾਂ ਤੁਹਾਡੇ ਨਾਲ ਅੱਜ ਰੂਬਰੂ ਹੋਏ ਹਾਂ ਵੀ ਆਪਾਂ ਆਪਣਾ ਕੋਈ ਇਹ ਮੰਤਵ ਨਹੀਂ, ਕੋਈ ਆਪਣੀ ਕੋਈ ਵੀਡੀਓ ਜ਼ਿਆਦਾ ਲੋਕ ਦੇਖਣ ਜਾਂ ਕੁਛ ਵੀ ਹੈ, ਪਰ ਇਹ ਸੱਚਾਈ ਹੈ। ਸੱਚਾਈ ਦੇ ਆਪਾਂ ਨੂੰ ਜਾਣੂ ਕਰਾਉਣਾ ਆਪਣਾ ਸਭ ਤੋਂ ਵੱਡਾ ਜਿਹੜਾ ਇੱਕ ਮਕਸਦ ਹੈ, ਠੀਕ ਹੈ। ਅਤੇ ਉਹਦੇ 'ਚ ਹੀ ਆਪਾਂ ਤੁਹਾਡੇ ਨਾਲ ਇਹ ਰੂਬਰੂ ਹੋ ਰਹੇ ਹਾਂ। ਅਤੇ ਆਪਾਂ ਅੱਜ ਜਿਹੜੇ ਆਪਾਂ, ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀਡੀਓ ਦੇ ਸ਼ੁਰੂ 'ਚ, ਅਤੇ ਆਪਾਂ ਇੱਕ ਜਿਹੜੇ ਆਪਾਂ ਰਾਤ ਨੂੰ ਪਾਣੀ ਲਾ ਰਹੇ ਸੀ, ਅਤੇ ਆਪਾਂ ਉਹ ਵੀਰ ਨਾਲ ਗੱਲਬਾਤ ਕਰਦੇ ਹਾਂ, ਅਤੇ ਆਪਾਂ ਉਹਨਾਂ ਦੇ ਨਾਲ ਵਿਚਾਰ ਸਾਂਝੇ ਕਰਦੇ ਹਾਂ। ਅਤੇ ਮੈਂ ਤਾਂ ਤੁਹਾਨੂੰ ਜਿਹੜਾ ਜ਼ਿਮੀਂਦਾਰ ਦੀ ਜਿਹੜੀ ਦਸ਼ਾ ਹੈ ਉਹ ਤੁਹਾਨੂੰ ਬਿਆਨ ਕਰ ਦਿੱਤੀ ਵੀਰੋ, ਅਤੇ ਆਓ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਕਰਦੇ ਹੋ। ਹੈ ਬਾਈ, ਕਿੱਧਰ ਇੰਨੇ ਹਨੇਰੇ? ਖੇਤ ਹੈ ਬਾਈ ਆਪਦੇ, ਹੋਰ ਕਿੱਥੇ? ਨਹੀਂ ਖੇਤ ਤਾਂ ਹੈਗਾ ਜੱਟਾ, ਇਹ ਕੋਈ ਟਾਈਮ ਹੈ? ਟਾਈਮ ਜੱਟਾਂ ਦੇ ਕਾਹਦੇ ਆ ਬਾਈ ਯਾਰ, ਇਹ ਕਿਹੜਾ ਕੋਈ ਐਂ ਡਿਊਟੀ ਹੈ ਵੀ ਸਵੇਰੇ 8 ਵਜੇ 9 ਵਜੇ ਵੱਗ ਗਏ, 8 ਨੇ 5 ਵਜੇ ਆ ਗਏ, ਹੈ ਨਾ? ਓਏ ਹੋਏ ਹੋਏ, ਤਾਂ ਹੁਣ ਲਾਈਟ ਆਈ ਹੈ ਰਾਤ ਦੀਆਂ ਬਾਰੀਆਂ, ਪਾਣੀ ਚੱਲੀ ਜਾਂਦਾ ਬਾਈ। ਹਾਂ, ਇਹ ਤਾਂ ਬਾਈ ਜਿਹੜੀ ਕਹਾਵਤ ਸੱਚ ਹੈ ਉਹ ਸੱਜਣੋ, ਵੀ ਉਹ ਤਾਂ ਕਹਿੰਦੇ ਵੀ ਡਰਾਈਵਰੀ ਨੂੰ ਕਿਹਾ, ਪਰ ਇੱਥੇ ਵੀ ਸੱਪਾਂ ਦੇ ਸਿਰਾਂ 'ਤੇ ਨੋਟ ਚੁੱਕਣੇ ਪੈਂਦੇ ਆ ਬਾਈ। ਕਹਿੰਦੇ ਨਾ ਸੌਖੀ ਨਹੀਂ ਡਰਾਈਵਰੀ ਵੱਲੋਂ, ਅਤੇ ਸੌਖੀ ਖੇਤੀਬਾੜੀ ਵੀ ਨਹੀਂ ਮਿੱਤਰੋ, ਬਹੁਤ ਔਖਾ ਕੰਮ ਹੈ। ਆ ਮੈਂ ਲੰਘਿਆ ਜਾ ਰਿਹਾ ਸੀ ਅਤੇ ਬਾਈ ਦੇ ਕੋਲ ਖੜ੍ਹ ਗਏ, ਅਤੇ ਰਾਤ ਦੀ ਵਾਰੀ ਹੈ, ਅਤੇ ਹੁਣ ਤੁਸੀਂ ਦੇਖ ਲਓ ਵੀ ਮਾਹੌਲ ਕੀ ਬਣਿਆ ਹੋਇਆ ਚਾਰੇ ਪਾਸੇ। ਮੱਛਰ ਇੰਨਾ ਵੀ ਹੁਣ ਆ ਨੱਕਾ ਤੇਰੇ ਸਾਹਮਣੇ ਵੀ, ਇੱਥੇ ਆਪਾਂ ਹੁਣ ਬਦਲਣਾ ਮਿੱਟੀ ਲਾਉਣੀ ਹੈ। ਹਾਂਜੀ ਹਾਂਜੀ, ਚੱਲੀ ਜਾਂਦਾ ਪਾਣੀ ਦਾ। ਹਾਂ, ਜੇ ਮੱਛਰ ਗਿੱਟੇ ਖਾ ਜਾਂਦਾ ਬਾਈ, ਹੈ ਨਾ ਨਾਲੇ ਤਾਂ। ਹੋਰ ਅਤੇ ਚੱਲ ਬਾਕੀ ਤਾਂ ਜਿਵੇਂ ਹੈਗਾ ਦਿਨ ਰਾਤ ਉਹ ਤਾਂ ਚੱਲੀ ਜਾਂਦਾ, ਟਾਈਮ ਤਾਂ ਆਪਣਾ ਹੈ ਹੀ ਨਹੀਂ, ਕੋਈ ਟਾਈਮ ਨਹੀਂ ਬਾਈ ਯਾਰ ਜ਼ਿਮੀਂਦਾਰ ਦਾ। ਇਹ ਤਾਂ ਹੈ ਜਮਾਂ, ਬਾਕੀ ਸਾਰੇ ਨੌਕਰੀਆਂ ਵਾਲੇ ਆਪਦੇ ਭਾਈ ਆ ਕੇ ਟਾਈਮ ਨਾਲ ਘਰੇ ਜਵਾਕਾਂ 'ਚ ਆ ਜਾਂਦੇ, ਹੈ ਨਾ? ਹਾਂ, ਅਤੇ ਪਰ ਜੱਟ ਦਾ ਕੋਈ ਟਾਈਮ ਨਹੀਂ ਹੈ। ਇਹ ਤਾਂ ਹੈ ਬਾਈ, ਜੇ ਰਾਤ ਨੂੰ ਹੁਣ 10 ਵਾਲੀਆਂ ਬਾਰੀਆਂ ਚੱਲ ਪਈਆਂ, ਹੈ ਨਾ? ਨਾ ਇਹ ਨਹੀਂ ਪਤਾ ਵਾਧੂ ਵੁੱਧੂ ਆ ਜਾਂਦੀ ਲਾਈਟ ਕਦੋਂ ਵੀ, ਹਾਂ ਹਾਂ, 80 ਦੀ ਵਾਰੀ ਹੁੰਦੀ ਹੈ ਜਾਂ ਹੋਰ, ਕੋਈ ਸੌਣ ਸੂਣ ਦਾ ਹਿਸਾਬ ਜਿਹਾ ਹੈ ਹੀ ਨਹੀਂ ਆ, ਝੋਨੇ ਝਾਨੇ 'ਚ ਤਾਂ ਜਮੀ। ਇਹ ਤਾਂ ਹੈ ਹੋਰ, ਅਤੇ ਬਸ ਐਂ ਹੈ ਭਰਾਵਾ, ਜਿਹੜਾ ਕੀਤਾ ਪਰਮਾਤਮਾ ਨੇ ਬਖਸ਼ਤਾ, ਹੈ ਨਾ? ਹਾਂ, ਉਹ ਕਰਨਾ ਤਾਂ ਪੈਂਦਾ ਹੀ ਹੈ, ਬਿਲਕੁਲ। ਅਤੇ ਉਹੀ ਆਪਾਂ ਨੂੰ ਆਉਂਦਾ, ਉਹੀ ਹੁੰਦਾ, ਹੋਰ ਤਾਂ ਜੱਟ ਤੋਂ ਕੋਈ ਕੰਮ ਹੁੰਦਾ ਵੀ ਨਹੀਂ ਯਾਰ, ਜੱਟ ਵਿਚਾਰਾ ਕਰੇ ਵੀ ਕੀ ਹੈ? ਇਹ ਤਾਂ ਹੈ ਬਾਈ, ਖੇਤੀ ਜਿਹੜਾ ਕੀਤਾ ਬਖਸ਼ਦਾ, ਸ਼ਾਹਾਂ ਨੂੰ ਉਹ ਬਖਸ਼ਦਾ, ਹੈ ਨਾ? ਉਹਨਾਂ ਕੋਲ ਆਪਾਂ ਆਹ ਫਸਲ ਪਾਲਦੇ ਹਾਂ 6 ਮਹੀਨੇ, ਅਤੇ ਫਿਰ ਆਪਾਂ ਜਾ ਕੇ ਮੰਡੀ ਦੇ ਵਿੱਚ, ਉੱਥੇ ਆਪਣਾ ਬਾਈ ਕੋਈ ਰੇਟ ਨਹੀਂ ਹੁੰਦਾ, ਹੈ ਉੱਥੇ ਸਰਕਾਰਾਂ ਦਾ ਰੇਟ ਆ ਉਹਨਾਂ ਦਾ। ਆਪਾਂ ਕਹਿ ਦਿੰਦੇ ਯਾਰ ਵੀ ਰਿਸ਼ਤੇਦਾਰ ਪੁੱਛ ਲੈਂਦਾ ਵੀ ਕਿਵੇਂ ਬਾਈ ਮੰਡੀ 'ਚ ਝੋਨਾ ਆ, ਕਣਕ ਜਾਂ ਸਿੱਟੀ ਵੀ ਆ, ਅਸੀਂ ਕਹਿ ਦਿੰਦੇ ਹਾਂ। ਹਾਂਜੀ ਹਾਂਜੀ, ਤਾਂ ਜਦੋਂ ਆਪਣਾ ਰੇਟ ਹੀ ਨਹੀਂ, ਨਾ ਮੂੰਗੀ ਦਾ ਕੋਈ ਰੇਟ ਸੀ, ਐਵੇਂ ਚਲੋ ਠੀਕ ਹੈ MSP ਦੇ ਤੀ, ਪਰ ਉਹਦੀਆਂ ਸ਼ਰਤਾਂ ਬਾਹਲੀਆਂ ਬਾਈ ਸਖ਼ਤ ਸੀਗੀਆਂ। ਹੋਰ ਯਾਰ, ਹਰੇਕ ਬੰਦੇ ਨੂੰ ਉਹਦਾ ਭਾਅ ਮਿਲਿਆ ਨਹੀਂ, ਹੈ ਨਾ? ਕੀ ਕਰੇ ਜੱਟ ਬਾਈ ਯਾਰ, ਆਪਣੀ ਮੂੰਗੀ ਤੈਨੂੰ ਸਾਹਮਣੇ ਆਪਾਂ ਵੱਢੀ ਹੈ ਪਰਸੋਂ, ਘਰੇ ਪਈ ਹੈ ਸਾਰੇ ਦਾਣੇ, ਕਾਲੇ ਹੋ ਗਏ, ਮੀਂਹ ਮੂੰਹ ਪੈ ਗਿਆ, ਆਪਾਂ ਤਾਂ ਕੁਇੰਟਲਾਂ 'ਚ ਭਾਲਦੇ ਸੀ, ਕਿਲੋਆਂ 'ਚ ਵੀ ਨਹੀਂ ਹੋਈ, ਕਿਲੋਆਂ 'ਚ ਵੀ ਨਹੀਂ ਹੋਈ। ਅਤੇ ਵੀ ਚਲੋ ਠੀਕ ਹੈ, ਮਿਹਨਤ ਹੈ, ਕਰੀ ਜਾਂਦੇ, ਹੱਥ ਨਾਲ ਪਲਸਤਰ ਕਰਨਾ ਪੈਂਦਾ, ਫਿਰ ਪਾਣੀ ਰੁਕਦਾ ਨਹੀਂ, ਲੀਕ ਹੋ ਜਾਂਦਾ, ਕੀ ਕਰੇ ਵਿਚਾਰਾ ਜੱਟ ਯਾਰ, ਥਾਂ ਲਾਉਣਾ ਪੈਂਦਾ ਮਿੱਟੀ ਨਾਲ ਫੱਟੀ ਦੇ। ਇਹ ਵੀ ਇੱਕ ਮਤਲਬ ਕਿ ਤਜਰਬਾ ਜਿਹਾ ਹੀ ਹੈ ਵੀ ਆਪਾਂ ਕਈ ਵਾਰੀ ਨਾ ਮਿੱਟੀ ਦੇ ਟੱਕ ਟੱਕ ਬਾਹਲੇ ਭਰ ਭਰ ਸਿੱਟੀ ਜਾਂਦੇ ਫੱਟੀ ਨਾਲ। ਹਾਂਜੀ ਹਾਂਜੀ, ਇਹ ਬਸ ਟੱਕ ਮਿੱਟੀ ਦੇ ਭਰ ਲਏ, ਆਹ ਫੱਟੀਆਂ ਲਾ ਰਹੇ ਹੋ, ਪਾਣੀ ਸਾਰਾ ਬੰਦ ਹੋ ਜਾਂਦਾ, ਇਹ ਵੀ ਸੌਖਾ ਕੰਮ ਹੈ। ਹਾਂਜੀ ਹਾਂਜੀ, ਬਾਹਲੀ ਮਿੱਟੀ ਵੀ ਸਿੱਟਣੀ ਪੈਂਦੀ ਹੈ ਫੱਟੀਆਂ, ਆਹ ਭਰਾਵਾ ਹਾਲ ਹੈ ਜੱਟ ਦਾ। ਹੋਰ ਕੁੱਲ ਮਿਲਾ ਕੇ ਕੰਮ ਔਖਾ ਹੈ। ਹਾਂਜੀ, ਅਤੇ ਭਾਈ ਸਾਰੇ ਏਸੀਆਂ 'ਚ ਪਏ ਆ, ਹੋਰ ਤਾਂ ਕਿਤੇ ਕਾਰੋਬਾਰ ਵਾਲੇ ਨੇ, ਹੋਰ ਪਰ ਜੱਟ ਨੂੰ ਚਲੋ ਕਮਾਈਆਂ ਤਾਂ ਯਾਰ ਸਾਰਿਆਂ ਦੀਆਂ ਔਖੀਆਂ, ਕਿਸੇ ਦਾ ਵੀ ਕਿੱਤਾ ਆਪਾਂ ਇਹ ਨਹੀਂ ਕਹਿੰਦੇ ਸੌਖਾ ਹੈ। ਹਾਂਜੀ, ਦੁਕਾਨ ਤੇ ਬਹਿਣਾ ਵੀ ਕੋਈ ਸੌਖੀ ਗੱਲ ਨਹੀਂ ਹੁੰਦੀ, ਬਹੁਤ ਵੱਡੀ ਡਿਊਟੀ ਹੁੰਦੀ ਹੈ, ਪਰ ਯਾਰ ਮੁੱਲ ਤਾਂ ਮਿਲੇ ਨਾ ਮਿਹਨਤ। ਇੱਕ ਮਿੰਟ ਰੁਕੀ, ਬੜਾ ਮੱਛਰ ਲੜ ਗਿਆ ਯਾਰ, ਬੜਾ। ਅੱਛਾ, ਮੱਛਰ ਤਾਂ ਹੈਗਾ, ਮੱਛਰ ਬੜਾ ਯਾਰ, ਮੱਛਰ ਤਾਂ ਯਾਰ ਜਦ ਮੋਢੇ ਖਾ ਜਾਂਦਾ ਮੋਰ, ਹੋਰ ਹਾਈ ਬਾਲਾ ਬਾਈ ਯਾਰ, ਤੇ ਥੱਲੇ ਐ ਗਿੱਟੇ ਖਾ ਜਾਂਦਾ, ਹੈ ਨਾ? ਵੀ ਆਹ ਲੋਹਰ ਐ ਪਾ ਕੇ ਥੱਲੇ ਆਉਣਾ ਪੈਂਦਾ। ਹਾਂਜੀ, ਤੇ ਆਹ ਹੁਣ ਸਾਉਣ ਭਾਦੋ ਦਾ ਆ ਗਿਆ ਮੌਸਮ, ਹੁਣ ਮੱਛਰ ਤਾਂ ਐ ਉੱਤੇ ਸਿਰ ਤੇ ਐ ਨਾਲ ਨਾਲ ਹੀ ਆਉਂਦੀ ਆ ਭਾਈ ਪਮੀਰੀ। ਹਾਂਜੀ ਹਾਂ, ਮੱਛਰ ਦੀ। ਤੇ ਚਲੋ ਆਪਾਂ ਉੱਥੇ ਸੀ ਵੀ ਕਮਾਈ, ਆਪਾਂ ਇਹ ਨਹੀਂ ਕਹਿੰਦੇ ਚਲੋ ਜ਼ਿਮੀਂਦਾਰ ਦੇ ਆਪਦਾ, ਸਾਰੇ ਅੱਡੋ ਅੱਡ ਕਿੱਤੇ ਆ। ਹਾਂਜੀ ਹਾਂਜੀ,
ਪਰ ਉਹ ਕਮਾਈ ਦਾ ਮੁੱਲ ਨਹੀਂ ਮਿਲਦਾ ਯਾਰ। ਇਹ ਗੱਲ ਦਾ ਦੁੱਖ ਹੈ। ਬਿਲਕੁਲ ਬਾਈ, ਕਮਾਈ ਕਰ ਲਾਂਗੇ, ਰਾਤਾਂ ਝਾਕ ਲਾਂਗੇ, ਪਾਣੀ ਲਾ ਸਾਰਾ ਸਾਰਾ ਕੁਛ ਕਰ ਲਾਂਗੇ ਮਿਹਨਤ, ਹਾਂਜੀ ਹਾਂਜੀ ਹਾਂਜੀ, ਪਰ ਉਹ ਮਿਹਨਤ ਦਾ ਪੂਰਾ ਮੁੱਲ ਜਦੋਂ ਪੈ ਜੇ ਫਿਰ ਮਨ ਨੂੰ ਤਸੱਲੀ ਹੁੰਦੀ ਹੈ। ਹਾਂਜੀ ਹਾਂਜੀ ਹਾਂਜੀ, ਉਹ ਤਸੱਲੀ ਨਹੀਂ ਹੁੰਦੀ। ਬਿਲਕੁਲ। ਬਾਕੀ ਜਿੰਨੇ ਵੀ ਕਿੱਤੇ ਆ ਦੇਖ ਲਓ, ਨੌਕਰੀ ਪੇਸ਼ੇ ਵਾਲੇ ਆ, ਚਲੋ ਆਪਦੀ ਯੋਗਤਾ ਦੇ ਆਧਾਰ ਤੇ ਕੋਈ ਵੀ ਬੰਦਾ ਪੜ੍ਹਦਾ ਪੜ੍ਹਾਈ ਲਿਖਾਈ ਕਰਦਾ ਹੈ ਨਾ। ਹਾਂਜੀ ਹਾਂਜੀ, ਉਹਨੂੰ ਸਰਕਾਰ ਨੌਕਰੀ ਦਿੰਦੀ ਹੈ, ਪੈਨਸ਼ਨ ਦਿੰਦੀ ਹੈ, ਭੱਤੇ ਦਿੰਦੀ ਹੈ, ਵੀ ਜ਼ਿੰਦਗੀ ਭਰ ਦਾ ਉਹਦਾ ਪ੍ਰਬੰਧ ਹੋ ਜਾਂਦਾ। ਬਿਲਕੁਲ। ਚਲੋ ਕੋਈ ਦੁਕਾਨਦਾਰ ਹੈ, ਉਹ ਵੀ ਆਪਾਂ ਇਹ ਨਹੀਂ ਕਹਿੰਦੇ ਵੀ ਹਰੇਕ ਦਾ ਕੰਮ ਰੁੜ ਪੈਂਦਾ। ਹਾਂਜੀ ਹਾਂਜੀ, ਕਿਸੇ ਕਿਸੇ ਦਾ ਚਲੋ ਚੱਲਦਾ ਕੰਮ। ਹਾਂਜੀ, ਆਪਾਂ ਦੇਖਦੇ ਹਾਂ ਵੀ ਆਪਾਂ ਸੌਦਾ ਪੱਤਾ ਲਿਆਉਣੇ ਜਾਂ ਸਪਰੇਹਾਂ ਰੇਹਾਂ ਲਿਆਉਣੇ, ਹਰੇਕ ਦਾ ਤਾਂ ਨਹੀਂ ਚੱਲਦਾ, ਸਾਰਿਆਂ ਦਾ ਆਪਣਾ ਆਪਣਾ ਹਿਸਾਬ ਹੁੰਦਾ, ਪਰ ਫਿਰ ਵੀ ਉਹਨਾਂ ਨੂੰ ਕਿਤੇ ਨਾ ਕਿਤੇ ਕਮਾਈ ਹੈਗੀ ਹੈਗੀ। ਆਪਾਂ ਇਹ ਨਹੀਂ ਕਹਿ ਸਕਦੇ ਵੀ ਨਹੀਂ, ਉਹਨਾਂ ਦਾ ਕੋਈ ਰੇਟ ਹਿਸਾਬ ਨਹੀਂ। ਆਪਾਂ ਦੁਕਾਨਾਂ ਤੇ ਪੁੱਛ ਦੱਸ ਕੇ ਸਪਰੇਹਾਂ ਲਿਆਉਣੇ ਆ, ਕੋਈ ਉਹ ਲੀਟਰ ਦਾ 400 ਮੰਗੀ ਜਾਂਦਾ ਹੁੰਦਾ, ਕੋਈ 500 ਮੰਗੀ ਜਾਂਦਾ, ਰੁਕ ਜਾਈਏ ਮਾੜਾ ਜਿਹਾ। ਤੇ ਵੀ ਉਹ ਗੱਲ ਹੈ ਵੀ ਜ਼ਿਮੀਂਦਾਰ ਦਾ ਯਾਰ ਕੋਈ ਰੇਟ ਨਹੀਂ, ਉੱਥੇ ਲੀਟਰਾਂ ਤੇ ਪ੍ਰਿੰਟ ਰੇਟ ਕੋਈ ਹੋਰ ਹੁੰਦੇ ਆ, ਠੀਕ ਹੈ, ਕਹਿਣ ਦਾ ਕੁਛ ਹੋਰ, ਕਰਨ ਦਾ ਕੁਛ ਹੋਰ। ਇੱਥੇ ਹੁਣ ਇਹਦਾ ਝੋਨਾ ਲੱਗਿਆ ਪਿਆ, ਇਹਦਾ ਰੇਟ ਸਰਕਾਰ ਨੇ ਬੰਨਤਾ, ਉਸੇ ਰੇਟ ਹੀ ਵਿਕਣਾ ਇਹ ਤਾਂ ਹੈ ਬਈ ਯਾਰ, ਠੀਕ ਹੈ, ਆਪਣਾ ਪ੍ਰਿੰਟ ਰੇਟ ਹੈ। ਪਰ ਜਿਹੜੀ ਚੀਜ਼ ਜ਼ਿਮੀਂਦਾਰ ਨੇ ਲੈਣੀ ਹੈ, ਮੰਨ ਲਾ ਇਹੀ ਚੌਲ ਜਦੋਂ ਸ਼ੈਲਰ ਚੋਂ ਨਿਕਲ ਕੇ ਗੱਟਿਆਂ ਚੋਂ ਪੈਕ ਹੋ ਕੇ ਪੈਕਟਾਂ 'ਚ ਆ ਕੇ ਮਾਲਾਂ 'ਚ ਆ ਜਾਂਦੇ ਆ, ਉਦੋਂ ਇਹਨਾਂ ਦਾ ਰੇਟ ਹੀ ਬਾਈ ਉਹ ਹੀ ਹੋ ਜਾਂਦਾ। ਹੁਣ ਇਹਨਾਂ ਦਾ ਰੇਟ 20 ਰੁਪਏ ਕਿਲੋ ਹੈ, ਉਦੋਂ 100 ਰੁਪਏ ਹੋ ਜਾਂਦਾ, ਉਦੋਂ 100 ਰੁਪਏ ਹੋ ਜਾਂਦਾ, ਠੀਕ ਹੈ। ਤੇ ਫਿਰ ਜ਼ਿਮੀਂਦਾਰ ਨੇ ਤਾਂ ਜਿਹੜਾ ਉਤਪਾਦਨ ਕਰਦਾ ਪੈਦਾ ਕਰਦਾ ਉਹਨੂੰ ਤਾਂ ਮੁੱਲ ਨਹੀਂ ਨਾ ਮਿਲਿਆ, ਨਹੀਂ ਮਿਲਿਆ ਬਾਈ। ਉਹ ਰਾਹਾਂ ਵਾਲੇ ਜਿਹੜੇ ਵਿਚੋਲੀਏ ਆ, ਵਪਾਰੀ ਆ ਜਾਂ ਜੋ ਵੀ ਆ, ਉਹ ਇਹ ਤੋਂ ਘਰੇ ਬੈਠੇ ਏਸੀਆਂ 'ਚ ਪੈਸੇ ਕਮਾ ਜਾਂਦੇ ਆ, ਤੇ ਅਸੀਂ ਰਾਤ ਨੂੰ ਆਹ ਮੱਛਰ 'ਚ ਤੇਰੇ ਸਾਹਮਣੇ ਰਾਤਾਂ ਨੂੰ ਆਹ ਤੁਰੇ ਫਿਰਦੇ ਦੇਖ ਲਓ, ਤੇ ਵੀ ਸਾਨੂੰ ਉਹ ਮੁੱਲ ਨਹੀਂ ਮਿਲਦਾ। ਸਾਨੂੰ ਇਹ ਗੱਲ ਦਾ ਦੁੱਖ ਹੈ, ਸਾਨੂੰ ਮਿਹਨਤ, ਅਸੀਂ ਕਿਸੇ ਨੂੰ ਸਾਨ ਨਹੀਂ ਕਹਿੰਦੇ ਵੀ ਅਸੀਂ ਮਿਹਨਤ ਕਰਦੇ ਹਾਂ ਯਾਰ ਵੀ ਸਾਨੂੰ ਮੁੱਲ ਨਹੀਂ ਮਿਲਦਾ, ਅਸੀਂ ਮਿਹਨਤ ਕਰਨੀ ਆ, ਸਾਨੂੰ ਇਹ ਪਰਮਾਤਮਾ ਨੇ ਧੁਰੋਂ ਕਿੱਤਾ ਬਖਸ਼ਿਆ। ਬਿਲਕੁਲ, ਖਾਣਦਾਨੀ ਹੈ, ਬਸ ਖਾਣਦਾਨੀ, ਉਹ ਪਰਮਾਤਮਾ ਦਾ, ਆਪਾਂ ਕੋਈ ਗਿਲਾ ਨਹੀਂ ਕਿਸੇ ਨਾਲ, ਕਿਸੇ ਨੂੰ ਜਿਵੇਂ ਕੋਈ ਆਪਣੇ ਮਿਸਤਰੀ ਦਿਖਾਣ ਭਰਾ ਹੈ ਜਾਂ ਤਰਖਾਣ ਭਰਾ ਹੈ ਜਾਂ ਹੋਰ, ਉਹਨਾਂ ਦਾ ਉਹ ਕਿੱਤਾ, ਠੀਕ ਹੈ, ਜੋ ਵੀ ਹੋਰ ਆਪਣੇ ਸ਼ਾਹੂਕਾਰ ਉਹਨਾਂ ਦਾ ਉਹ ਕਿੱਤਾ, ਦੇਖ ਲਓ ਕੋਈ ਹੋਰ ਕੈਟਾਗਰੀ ਉਹਨਾਂ ਦਾ ਉਹ ਕਿੱਤਾ। ਦਰਸ਼ਕ ਵੀਰੋ, ਵੀ ਜ਼ਿਮੀਂਦਾਰ ਆਪਦੀ ਜਿਹੜੀ ਕਿਸਮਤ 'ਚ ਉਹ ਵੀ ਰੰਗ ਰਲੀਆਂ 'ਚ ਹੈ, ਵੀ ਪਰਮਾਤਮਾ ਨੇ ਜੋ ਦਿੱਤਾ ਤਾਂ ਉਹ ਬਹੁਤ ਵਧੀਆ, ਉਹਦੇ 'ਚ ਖੁਸ਼ ਹੈ, ਉਹਦੇ ਰੰਗ 'ਚ ਰਾਜੀ ਹੈ, ਪਰ ਗਿਲਾ ਇਹੀ ਹੈ, ਸਿਸਟਮ ਨਾਲ ਗਿਲਾ ਹੈ, ਸਿਸਟਮ ਨਾਲ ਗਿਲਾ ਹੈ ਵੀ ਯਾਰ ਸਾਨੂੰ ਸਾਡਾ, ਜੇ ਅਸੀਂ ਚੀਜ਼ ਵੇਚਣੀ ਹੈ ਤਾਂ ਵੀ ਸਾਡਾ ਰੇਟ ਨਹੀਂ, ਜੇ ਇਹ ਚੀਜ਼ ਲੈਣੀ ਹੈ ਤਾਂ ਵੀ ਸਾਡਾ ਰੇਟ ਨਹੀਂ, ਉਹ ਵੀ ਉਹਨਾਂ ਦਾ, ਵੇਚਣ ਵੇਲੇ ਵੀ ਸਾਡਾ, ਖਰੀਦਣ ਵੇਲੇ ਵੀ ਉਹਨਾਂ ਦਾ, ਬਿਲਕੁਲ, ਤੇ ਵੇਚਣ ਵੇਲੇ ਵੀ ਉਹਨਾਂ ਦਾ, ਸਾਡਾ ਤਾਂ ਕੋਈ ਰੇਟ ਨਹੀਂ। ਅਸੀਂ ਤਾਂ ਜਾ ਕੇ ਉੱਥੇ ਹੁਣ ਮੂੰਗੀ ਵੇਚੀ, ਅਸੀਂ ਤਾਂ ਹੁਣ ਸਾਡਾ ਤਾਂ ਕੋਈ ਰੇਟ ਹੀ ਨਹੀਂ ਮੂੰਗੀ ਦਾ, ਕਹਿੰਦੇ ਕਾਲਾ ਦਾਣਾ ਜੀ, ਇਹ ਐਂ ਕੁੜਕੜੂ ਬਣ ਗਏ, ਫਲਾਨਾ ਹੋ ਗਿਆ, ਕਹਿੰਦੇ 5000 ਦੇਵਾਂਗੇ, 4500 ਦੇਵਾਂਗੇ, ਵੇਚ ਜਾਏ ਭਾਈ ਉੱਥੇ, ਹੁਣ ਕੀ ਕਰੀਏ, ਕੀ ਕਰੀਏ, ਵੇਚਣੀ ਹੈ, ਬਿਲਕੁਲ ਵੇਚਣੀ ਹੈ। ਉਹੀ ਚੀਜ਼ ਇਹ ਹੈ, ਜਦੋਂ ਝੋਨਾ ਲੈ ਜਾਵਾਂਗੇ ਤਾਂ ਕਹਿਣਗੇ ਤਾਂ ਮੌਸਚਰ 21 ਹੈ, 25 ਹੈ, ਹਾਂਜੀ, ਤੇ ਪਰ ਇਸ ਗੱਲ 'ਚ ਵੀ ਪਿਛਲੀ ਵਾਰੀ ਅਸੀਂ ਉਹਦੇ 'ਚ ਵੀ ਸਾਡੇ ਨਾਲ ਧੋਖਾਧੜੀ ਕਰਦੇ ਆ, ਸ਼ੈਲਰਾਂ ਦੇ ਆਉਂਦੇ ਆ ਜਿਹੜੇ ਮੁਨਸ਼ੀ ਮਨੀਮ ਜੋ ਵੀ ਆਉਂਦੇ, ਉਹ ਆਪਦਾ ਉਹ ਮੌਸਚਰ ਮੀਟਰ ਲਿਆਉਂਦੇ ਆ, ਉਹਦੇ 'ਚ ਵੀ ਅਸੀਂ ਖਾਮੀਆਂ ਫੜੀਆਂ ਪਿਛਲੀ ਵਾਰੀ, ਜਿਹੜਾ ਮਾਰਕੀਟ ਕਮੇਟੀ ਦਾ ਮੌਸਚਰ ਸੀ ਉਹਨੇ 14 ਕੱਢਿਆ, ਜਿਹੜਾ ਉਹਨਾਂ ਦਾ ਸੀ ਉਹਨੇ 22 ਕੱਢਿਆ, 8 ਪੁਆਇੰਟਾਂ ਦਾ ਫਰਕ ਸੀ ਬਾਈ ਪਿਛਲੀ ਵਾਰ ਦੇਖ ਲਓ, ਤੇ ਪਰ ਉਹਨਾਂ ਨੇ ਆੜਤੀਏ ਨਾ ਹੋਰ, ਚਲੋ ਜ਼ਿਮੀਂਦਾਰ ਨੇ ਕੋਈ ਪੈਸੇ ਫੜੇ ਹੁੰਦੇ ਆ ਨਾਲ ਦੇ, ਕੋਈ ਜ਼ਿਮੀਂਦਾਰ ਨਹੀਂ ਬੋਲੇ, ਪਰ ਜਿੰਨੇ ਕੁ ਸੀਗੇ ਵਿਚਾਰੇ ਬੋਲਣ ਵਾਲੇ, ਜਿਹਨੇ ਕੋਈ ਲੈਣਾ ਦੇਣਾ ਨਹੀਂ ਸੀ, ਉਹ ਅੜ ਗਏ ਤਾਂ ਉਹਨਾਂ ਦੀ ਨਾਲ ਦੀ ਨਾਲ ਇੰਸਪੈਕਟਰ ਨੇ ਜਾਂ ਆੜਤੀਏ ਨੇ ਉਹਦੀ, ਉਹਨਾਂ ਨੂੰ ਚੁੱਪ ਕਰਾ ਕੇ ਕਹਿੰਦੇ ਵੀ ਤੁਹਾਡਾ ਝੋਨਾ ਹੁਣੀ ਭਰਦੇ ਆ, ਦੇਖ ਲਓ ਵੀ ਇਹ ਗੱਲਾਂ ਯਾਰ, ਜ਼ਿਮੀਂਦਾਰ ਨਾਲ ਧੋਖਾ ਹੁੰਦਾ, ਬਸ ਅਸੀਂ ਤਾਂ ਇਹ ਕਹਿੰਦੇ ਵੀ ਧੋਖਾ ਨਹੀਂ ਹੋਣਾ ਚਾਹੀਦਾ, ਵੀ ਇੰਨੀ ਮਿਹਨਤ ਕਰਦਾ ਹੱਡ ਭੰਨਵੀਂ, ਠੀਕ ਹੈ, ਦਿਨ ਰਾਤ ਝਾਕਦਾ, ਤੇ ਉਹਦਾ ਮੁੱਲ ਮਿਲਣਾ ਚਾਹੀਦਾ, ਆਪਣੀ ਤਾਂ ਇਹੀ ਮੰਗ ਹੈ ਵੀ ਉਹ ਮੁੱਲ ਨਹੀਂ ਮਿਲਦਾ। ਬਿਲਕੁਲ, ਜ਼ਿਮੀਂਦਾਰ ਨੂੰ ਸਰਕਾਰਾਂ ਨਹੀਂ ਉੱਪਰ ਉੱਠਣਾ ਦੇਣਾ ਚਾਹੁੰਦੀਆਂ, ਮੇਰੇ ਹਿਸਾਬ ਨਾਲ ਤਾਂ ਇਹੀ ਹੈ ਵੀ ਇਹਨੂੰ ਉੱਥੇ ਜੀ ਰੱਖਿਆ ਜਾਵੇ, ਤੇ ਪਰ ਜਿੰਨਾ ਯਾਰ ਜ਼ਿਮੀਂਦਾਰ ਢਿੱਡ ਭਰਦਾ ਸਾਰੇ ਮੁਲਕ ਦਾ, ਪੰਜਾਬ ਖਾਸ ਕਰਕੇ ਆਪਣਾ ਆਪਣਾ ਭਾਰਤ ਦਾ ਸੂਬਾ, ਵੀ ਕਣਕ ਝੋਨਾ ਜੋ ਵੀ ਚੀਜ਼ ਇੱਥੇ ਹਰੀ ਕਰ ਲਓ ਯਾਰ, ਉਹੀ ਹੋਊ, ਪਰ ਉਹਦਾ ਮੁੱਲ ਤਾਂ ਦੇਣ ਨਾ, ਇੱਥੇ ਸਾਨੂੰ ਜਿਹੜਾ ਕੁਛ ਕਹਿ ਦੇਣਾ ਸੀ, ਮੱਕੀ ਮੂੰਗੀ ਦਾਲਾਂ ਸਰੋਂ ਜੋ ਮਰਜ਼ੀ ਕਰ ਲਓ ਯਾਰ, ਆਹ ਧਰਤੀ ਦੇ ਵਿੱਚ ਬਿਲਕੁਲ ਬਿਲਕੁਲ ਇਹ ਸਾਨੂੰ ਗੁਰੂਆਂ ਨੇ ਬਖਸ਼ੀ ਹੈ ਸਾਨੂੰ ਇਹ ਧਰਤੀ, ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ, ਹਾਂਜੀ, ਤੇ ਪਰ ਸਾਨੂੰ ਜਿਹੜਾ ਇਹ ਸਿਸਟਮ ਹੈ, ਜਿਹੜੀਆਂ ਸਰਕਾਰਾਂ ਹੈ ਉਹਨਾਂ ਨੇ ਸਾਨੂੰ ਜਮੀ ਐਂ ਦੱਬਤਾ, ਮਾਰਤਾ, ਕੁਚਲਤਾ, ਬਿਲਕੁਲ, ਵੀ ਅਸੀਂ ਸਾਨੂੰ ਇਸ ਚੀਜ਼ ਦਾ ਬਹੁਤ ਦੁੱਖ ਹੈ, ਬਹੁਤ ਦਰਦ ਹੈ, ਠੀਕ ਹੈ, ਤੇ ਇਸੇ ਕਰਕੇ ਜਿਹੜਾ ਕਿਸਾਨ ਹੈ ਵਿਚਾਰਾ ਉੱਪਰ ਨਹੀਂ ਉੱਠ ਸਕਦਾ, ਨਹੀਂ ਕਿਸਾਨ ਤਾਂ ਯਾਰ 5 ਕਿੱਲੇ ਵਾਲਾ, ਮੈਂ ਤਾਂ ਕਹਿੰਦਾ 5 ਕਿੱਲੇ ਬਹੁਤ ਥੋੜ੍ਹੇ ਹੁੰਦੇ ਆ, 5 ਕਿੱਲੇ ਵਾਲਾ ਕਿਸਾਨ ਆ, ਜੇ ਸਹੀ ਮੁੱਲ ਮਿਲੇ ਉਹਨੂੰ ਉਹਦੀ ਮਿਹਨਤ ਦਾ, ਮੌਜਾਂ ਕਰੂਗਾ, ਉਹਦੇ ਕੋਲ ਕਾਰ ਵੀ ਹੋਊਗੀ, ਉਹਦੇ ਕੋਲ ਚੰਗਾ ਟਰੈਕਟਰ ਵੀ ਹੋਊਗਾ, ਸਾਰੀਆਂ ਸਹੂਲਤਾਂ ਹੋਣਗੀਆਂ, ਬੱਚੇ ਵੀ ਚੰਗੇ ਸਕੂਲਾਂ 'ਚ ਪੜ੍ਹਨਗੇ, ਉਹਨੂੰ ਸਹੀ ਮੁੱਲ ਮਿਲ ਜੇ, ਕਣਕ ਦਾ ਰੇਟ
6 7 हजार ਰੁਪਏ ਚਾਹੀਦਾ ਹੁਣ ਦੇ ਹਿਸਾਬ ਨਾਲ ਕੁਇੰਟਲ ਦਾ 7 ਹਜ਼ਾਰ ਹਾਂਜੀ ਝੋਨੇ ਦਾ 5 ਹਜ਼ਾਰ ਚਾਹੀਦਾ ਕੁਇੰਟਲ ਦਾ ਹਾਂ ਅਸੀਂ ਕਿਸੇ ਦੇ ਅਸੀਂ ਕਿਉਂ ਕਿਸੇ ਅੱਗੇ ਹੱਥ ਅੱਡੀਏ ਬਿਲਕੁਲ ਮਿਹਨਤ ਕਰਕੇ ਖਾਣ ਵਾਲੇ ਲੋਕ ਅਸੀਂ ਕਿਹੜਾ ਕਿਸੇ ਦਾ ਖਾਣੇ ਆ ਸਭ ਜ਼ਿਮੀਂਦਾਰ ਆ ਜਿਹੜਾ ਇੱਕ ਮਤਲਬ ਕਿ ਕਿਸੇ ਦਾ ਹੱਕ ਨਹੀਂ ਮਾਰਦਾ ਹੱਕ ਖਾਂਦਾ ਨਹੀਂ ਕਿਸੇ ਦਾ ਬਿਲਕੁਲ ਜ਼ਿਮੀਂਦਾਰ ਦਾ ਹੱਕ ਖਾ ਕੇ ਲੋਕ ਪਲਦੇ ਆ ਪਲਦੇ ਆ ਬਸ ਕਿੱਥੋਂ ਤੱਕ ਪਹੁੰਚ ਗਏ ਕਿੱਥੋਂ ਤੱਕ ਪਹੁੰਚ ਗਏ ਪਰ ਜ਼ਿਮੀਂਦਾਰ ਖਵਾਉਂਦਾ ਢਿੱਡ ਭਰਦਾ ਲੋਕਾਂ ਦਾ ਇਹਨੂੰ ਜਿਹੜਾ ਰੇਟ ਦੇ ਦਿੰਦੇ ਆ ਲੈ ਕੇ ਵਿਚਾਰਾ ਘਰੇ ਆ ਜਾਂਦਾ ਇਹਦਾ ਕੋਈ ਉਹ ਨਹੀਂ ਇਹ ਚੀਜ਼ ਦਾ ਯਾਰ ਬਹੁਤ ਦੁੱਖ ਹੈ ਬਸ ਆ ਜਾਓ ਬਈਆ ਹਾਂਜੀ।